कहने जी किसान जिहड़े आ उहनां नाल जिहड़ा धक्का कीता बीजेपी ने तां उह हरगिज़ जिहड़ा बर्दाश्त नहीं होऊगा, तां उहनां दे इस्तीफे ते की कहोगे तुसीं? ਤੁਸੀਂ ਵੀ ਨਾ ਬੱਤੀਆਂ ਪਟ ਪਟ ਕੇ ਮੇਰੇ ਮੂੰਹ 'ਚ ਫਸਾਈ ਜਾਂਦੇ ਹੋ। ਉਹ ਸਾਰਿਆਂ ਨੂੰ ਪਤਾ ਵਾ ਵੀ ਡਰਾਮਾ ਵਾ। ਕੋਈ ਸਾਨੂੰ ਕਹਿੰਦਾ ਟੋਲ ਪਲਾਜ਼ੇ 'ਤੇ ਜਾਣਾ ਚਾਹੀਦਾ ਸੀਗਾ, ਕੋਈ ਕਹਿੰਦਾ ਦਿੱਲੀ ਜਾਣਾ ਚਾਹੀਦਾ ਸੀਗਾ, ਕੋਈ ਕਹਿੰਦਾ ਮੋਗੇ ਜਾਣਾ ਚਾਹੀਦਾ ਸੀਗਾ। ਸਾਨੂੰ ਪਤਾ ਵਾ ਵੀ ਅਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹਾਂ। ਕੀ ਲੱਗਦਾ ਬੀਜੇਪੀ ਸਰਕਾਰ ਇਸ ਤਰੀਕੇ ਦੇ ਨਾਲ ਕਿਉਂ ਕਰਦੀ ਪਈ ਆ ਲਗਾਤਾਰ ਜਿਹੜਾ ਧੱਕਾ ਚੱਲ ਰਿਹਾ ਹੁਣ? ਆ ਤਾਂ ਨੀਅਤ ਯਾਨੀ ਸਾਰਿਆਂ ਨੂੰ ਪਤਾ ਹੀ ਆ ਵੀ ਮੁਲਕ ਨੂੰ ਗੁਲਾਮ ਕਰਨਾ ਇਹਨਾਂ ਨੇ। ਜਦੋਂ ਹਾਥੀ ਨਾ ਗਿਆ ਹੁਣ ਪੂਸ ਨੂੰ ਕੁੱਟੀ ਜਾਂਦੇ ਆ, ਛੋਟੀਆਂ ਮਾਂ ਮਾਰ ਕੇ ਕਦੇ ਟਰੈਕਟਰ ਲਿਆਉਂਦਾ ਕਦੇ ਟਰਾਲੀ ਲਿਆਉਂਦੇ ਆ। ਯਾਨੀ ਕਹਿਣ ਦਾ ਭਾਵ ਸੱਚੇ ਦਿਲੋਂ ਕੰਮ ਕਰਾਂਗੇ ਤਾਂ ਇੱਕ MLA ਵੀ ਬਹੁਤ ਕੁਛ ਕਰ ਸਕਦਾ। ਕਿਸਾਨ ਸਾਡਾ ਦੇਖੋ ਮਰ ਰਿਹਾ ਵਾ, ਅਸੀਂ ਧੱਕੇ ਨਾਲ ਮਨ ਕੀ ਬਾਤ ਸੁਣੀ ਇਹਨਾਂ ਦੀ 7 ਸਾਲ ਹੋ ਗਏ। ਹੁਣ ਅਸੀਂ ਬੇਨਤੀ ਕਰਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਸਾਡੇ ਵੀ ਮਨ ਕੀ ਬਾਤ ਸੁਣੋ। ਹੁਣ ਪਾਣੀ ਨੱਕ ਤੋਂ ਉੱਤੇ ਆ ਗਿਆ ਵੀਰੇ, ਮੌਤ ਹੋਣੀ ਹੈ ਇਕੱਲੇ ਇਕੱਲੇ ਦੀ। ਕਿਸਾਨ ਜਿਹੜੇ ਨੇ ਧਰਨੇ ਪ੍ਰਦਰਸ਼ਨ ਜਿਹੜੇ ਬੈਠੇ ਆ ਕਹਿੰਦੇ ਜੀ ਅਸੀਂ ਇਸ ਤੋਂ ਜਿੱਦੀ ਸਰਕਾਰ ਅੱਜ ਤੱਕ ਨਹੀਂ ਦੇਖੀ ਸੀਗੀ। ਬੀਜੇਪੀ ਆਈ, ਅਸੀਂ ਵਾਰ ਵਾਰ ਉਹਨਾਂ ਨੂੰ ਕਹਿ ਰਹੇ ਵੀ ਅਸੀਂ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਜਾਣ, ਜਿਨ੍ਹਾਂ 'ਚ ਅਮੈਂਡਮੈਂਟ ਕੀਤੀ ਜਾਵੇ, ਲੇਕਿਨ ਸਾਡੀ ਸੁਣੀ ਨਹੀਂ ਜਾ ਰਹੀ। ਤੁਹਾਡੇ 'ਤੇ ਵਿਚਾਰ ਕੀ? ਬੱਸਾਂ ਪ੍ਰਾਈਵੇਟ, ਸਕੂਲ ਪ੍ਰਾਈਵੇਟ, ਪੋਲ ਟੋਲ ਪਲਾਜ਼ੇ ਪ੍ਰਾਈਵੇਟ, ਮੋਬਾਈਲ ਕੰਪਨੀਆਂ ਪ੍ਰਾਈਵੇਟ, ਹੁਣ ਮੰਡੀਆਂ ਵੀ ਕਹਿੰਦੇ ਪ੍ਰਾਈਵੇਟ। ਫਿਰ ਸਰਕਾਰਾਂ ਅਸੀਂ ਬਣਾਉਣੇ ਕਾਹਨੂੰ ਆ? ਸਰਕਾਰਾਂ ਅਸੀਂ ਕਾਹਦੇ ਵਾਸਤੇ ਬਣਾਈਆਂ? ਅਸੀਂ ਮੁੱਖ ਮੰਤਰੀ ਬਣਾਏ, MLA ਬਣਾਏ, ਇੰਨੀਆਂ ਤਨਖਾਹਾਂ ਦੇ ਰਹੇ ਹਾਂ, ਕਾਹਦੇ ਵਾਸਤੇ ਬਣਾਇਆ? ਅਸੀਂ ਅੱਜ ਇਹਨਾਂ ਨੂੰ ਜਗਾਉਣ ਆਏ ਹਾਂ ਵੀਰ, ਜਗਾਉਂਦੇ ਜਗਾਉਂਦੇ ਮਰਾਂਗੇ। GST ਦਾ ਕੋਈ ਫਾਇਦਾ ਮਿਲਿਆ ਵੀਰ ਤੈਨੂੰ? BB ਟੈਕਸ ਲੱਗੇ ਹੋਏ ਆ, ਆਹ ਨੋਟਬੰਦੀ 8 ਖਰਬ ਰੁਪਈਆ ਲਾਤਾ, ਨੋਟ ਤੀਜੇ ਦਿਨ ਰੰਗ ਲੈ ਜਾਂਦਾ, ਨਾ ਨਕਲੀ ਦਾ ਪਤਾ ਲੱਗਦਾ ਨਾ ਅਸਲੀ ਦਾ, ਸਾਨੂੰ ਇਤਵਾਰ ਹੀ ਨਹੀਂ ਰਿਹਾ। ਅੱਜ ਤਾਂ ਹੁਣ ਸੋਚ ਰਹੇ ਹਾਂ ਵੀ ਡਰਾਈਵਰ ਗੱਡੀ ਜਿਹੜੀ ਹੈਗੀ ਆ ਗਲਤ ਹੱਥੇ ਦੇਤੀ, ਐਕਸੀਡੈਂਟ ਕਰਦੀ ਫਿਰਦੀ ਆ, ਕਦੇ ਬੱਸ ਵਿੱਚ ਵੱਜਦੀ ਫਿਰਦੀ ਆ, ਕਦੇ ਟਰੱਕ ਵਿੱਚ ਵੱਜਦੀ ਫਿਰਦੀ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ ਤੇ ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਗਏ, ਓਪੋਜੀਸ਼ਨ ਪਾਰਟੀਆਂ ਦੇ ਵੱਲੋਂ ਵੀ ਜਿਹੜੇ ਆ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੇ ਆ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਕੀਤੀ ਕਿ ਧਰਨੇ ਪ੍ਰਦਰਸ਼ਨ ਕੀਤੇ ਗਏ। ਤਾਂ ਹੁਣ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੀਟੂ ਬਾਣੀਆਂ ਜਿਹੜੇ ਨੇ ਜਗਰਾਉਂਪੁਰ ਦੇ ਬੈਠੇ ਨੇ, ਬੈਂਡ ਬਾਜਿਆਂ ਦੇ ਨਾਲ ਜਿਹੜੀ ਆ ਮੋਦੀ ਸਰਕਾਰ ਨੂੰ ਜਿਹੜਾ ਆ ਜਗਾਇਆ ਜਾ ਰਿਹਾ ਹੈ, ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੇ ਆ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਟੀਟੂ ਬਾਣੀਆਂ ਨੇ। ਇਹਨਾਂ ਇਹਨਾਂ ਗੱਲਬਾਤ ਕਰਾਂਗੇ ਅਸੀਂ। ਟੀਟੂ ਜੀ, ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਜਿਹੜੇ ਆ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਤਾਂ ਤੁਸੀਂ ਵੀ ਹੁਣ ਇੱਥੇ ਬੈਠ ਕੇ ਪ੍ਰਦਰਸ਼ਨ ਕਰਨ ਲਈ, ਲੇਕਿਨ ਟੋਲ ਪਲਾਜ਼ਾ 'ਤੇ ਜਾਣਾ ਬਿਹਤਰ ਨਹੀਂ ਸੀ ਜ਼ਿਆਦਾ ਜੀ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪਤਾ ਜੀ ਵੀ ਅਸੀਂ ਕਿੱਥੇ ਜਾਣਾ ਵਗਰਾ, ਕੋਈ ਸਾਨੂੰ ਕਹਿੰਦਾ ਟੋਲ ਪਲਾਜ਼ੇ 'ਤੇ ਜਾਣਾ ਚਾਹੀਦਾ ਸੀਗਾ, ਕੋਈ ਕਹਿੰਦਾ ਦਿੱਲੀ ਜਾਣਾ ਚਾਹੀਦਾ ਸੀਗਾ, ਕੋਈ ਕਹਿੰਦਾ ਮੋਗੇ ਜਾਣਾ ਚਾਹੀਦਾ ਸੀਗਾ। ਸਾਨੂੰ ਪਤਾ ਵਾ ਵੀ ਅਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹਾਂ। ਅਸੀਂ ਅੱਜ ਬੈਂਡ ਬਾਜੇ ਤਾਂ ਲੈ ਕੇ ਆਏ ਹਾਂ ਵੀਰ, ਮੈਂ ਤਾਂ ਸੋਚਿਆ ਸੀ ਵੀ ਇਹਨਾਂ ਦੇ ਕੰਨਾਂ ਦੇ ਵਿੱਚ ਮੈਲ ਆ, ਵੀ ਪੀਪ ਨਹੀਂ ਇੰਨਾ ਇੱਧਰ ਉੱਧਰ ਹੋਜੂ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਸਰਕਾਰਾਂ ਦੇ ਜਿਹੜੇ ਕੰਨਾਂ ਦੇ ਪਰਦੇ ਯਾਨੀ ਖਰਾਬ ਹੀ ਨੇ। ਮੈਂ ਉਹਨਾਂ ਨੂੰ ਅੱਜ ਪਰਦਿਆਂ ਨੂੰ ਖੋਲ੍ਹਣ ਆਇਆ ਵਾਂ ਵੀ ਖੁੱਲ੍ਹ ਜਾਣ ਅਤੇ ਲੋਕ ਮੁੱਦਿਆਂ ਦੀ ਗੱਲ ਕਰਨ, ਅਤੇ ਜਿਹੜਾ ਕਾਲਾ ਕਾਨੂੰਨ ਬਣਾਇਆ ਵਾ ਉਹ ਰੱਦ ਕੀਤਾ ਜਾਵੇ। ਯਾਨੀ ਕਹਿੰਦਾ ਪਾਓ ਕਿਸਾਨ ਨੇ ਜਿਹੜੇ ਆ ਲਗਾਤਾਰ ਜਿਹੜੇ ਆ ਰੋਸ ਕੀਤਾ, ਪ੍ਰਦਰਸ਼ਨ ਕੀਤੇ, ਸਰਕਾਰ ਨੇ ਕੁਝ ਵੀ ਨਹੀਂ ਸੁਣਿਆ ਉਹਨਾਂ ਦਾ, ਅਤੇ ਤੁਸੀਂ ਬੈਂਡ ਬਾਜੇ ਲੈ ਕੇ ਆਏ, ਤੁਹਾਨੂੰ ਲੱਗਦਾ ਵੀ ਸਰਕਾਰ ਜਿਹੜੀ ਆ ਸੁਣ ਲਊਗੀ ਇਸ ਦੇ ਨਾਲ? ਦੇਖੋ ਜੀ, ਜਦੋਂ ਪ੍ਰੈਸ ਮੀਡੀਆ ਅਤੇ ਪ੍ਰੋਟੈਸਟ ਇਮਾਨਦਾਰੀ ਨਾਲ ਕੰਮ ਕਰੇ ਸਰਕਾਰਾਂ ਸੁਣਦੀਆਂ ਨੇ, ਪਰ ਅੱਜ ਸਾਡੇ ਦੇਸ਼ ਦਾ ਯਾਨੀ ਆਹ ਹਾਲ ਹੋਇਆ ਹੋਇਆ ਵਾ। ਪ੍ਰੋਟੈਸਟ ਵੀ ਅੱਧੋ ਵੱਧ ਬੇਈਮਾਨੀ ਨਾਲ ਲੱਗਣ ਲੱਗੇ ਅਤੇ ਮੀਡੀਆ ਵੀ ਅੱਧੋ ਵੱਧ ਬੇਈਮਾਨੀ ਨਾਲ ਚੱਲਣ ਲੱਗ ਗਿਆ। ਅੱਜ ਸਾਨੂੰ ਦੇਖੋ ਜੀ, ਮੈਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਨੈਸ਼ਨਲ ਵਾਲੇ ਠੀਕ ਵੀ ਨੇ, ਨਾਲੇ ਸਾਰੇ ਨੈਸ਼ਨਲ ਨੇ ਜਿਹੜੇ ਲੋਕ ਮੁੱਦੇ ਦੀ ਆਵਾਜ਼ ਚੁੱਕਦੇ ਆ ਉਹ ਸਾਰੇ ਨੈਸ਼ਨਲ ਨੇ। ਅਸੀਂ ਨਹੀਂ ਉੱਚਾ ਨੀਵਾਂ ਸਮਝਦੇ, ਕਿਹਾ ਹਰੇਕ ਬੰਦਾ ਪੂਰੇ ਯਾਨੀ ਜ਼ੋਰ ਨਾਲ ਲੱਗਿਆ ਹੋਇਆ ਵਾ ਵੀ ਕਿਸਾਨ ਸਾਡਾ ਦੇਖੋ ਮਰ ਰਿਹਾ ਵਾ। ਅਸੀਂ ਧੱਕੇ ਨਾਲ ਮਨ ਕੀ ਬਾਤ ਸੁਣੀ ਇਹਨਾਂ ਦੀ 7 ਸਾਲ ਹੋ ਗਏ। ਹੁਣ ਅਸੀਂ ਬੇਨਤੀ ਕਰਦੇ ਪ੍ਰਧਾਨ ਮੰਤਰੀ ਨੂੰ ਵੀ ਸਾਡੇ ਵੀ ਮਨ ਕੀ ਬਾਤ ਸੁਣੋ। ਹੁਣ ਸਾਡਾ ਮੌਕਾ ਵਾ, ਯਾਨੀ ਹੁਣ ਪਾਣੀ ਨੱਕ ਤੋਂ ਉੱਤੇ ਆ ਗਿਆ ਵੀਰੇ, ਮੌਤ ਹੋਣੀ ਹੈ ਇਕੱਲੇ ਇਕੱਲੇ ਦੀ। ਟੀਟੂ ਬਾਣੀਏ ਨੇ ਜੱਟਾਂ ਦੇ ਘਰ ਜਾ ਕੇ ਗੰਨੇ ਚੁੱਪੇ ਨੇ, ਯਾਨੀ ਕਹਿਣ ਦਾ ਭਾਵ ਨਹਾਏ ਅਸੀਂ ਹੋਰ ਯਾਨੀ ਬਹੁਤ ਕੰਮ ਕੀਤੇ ਆ, ਸਭ ਤੋਂ ਪਹਿਲਾਂ ਸਾਡੀ ਮੌਤ ਹੋਣੀ ਆ। ਯਾਨੀ ਕਹਿਣ ਦਾ ਭਾਵ ਕਿਸਾਨ ਜਿਹੜੇ ਨੇ ਧਰਨੇ ਪ੍ਰਦਰਸ਼ਨ ਜਿਹੜੇ ਬੈਠੇ ਆ ਕਹਿੰਦੇ ਜੀ ਅਸੀਂ ਇਸ ਤੋਂ ਜਿੱਦੀ ਸਰਕਾਰ ਅੱਜ ਤੱਕ ਨਹੀਂ ਦੇਖੀ ਸੀਗੀ। ਬੀਜੇਪੀ ਆਈ, ਅਸੀਂ ਵਾਰ ਵਾਰ ਉਹਨਾਂ ਨੂੰ ਕਹਿ ਰਹੇ ਵੀ ਅਸੀਂ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਜਾਣ, ਜਿਨ੍ਹਾਂ 'ਚ ਅਮੈਂਡਮੈਂਟ ਕੀਤੀ ਜਾਵੇ, ਲੇਕਿਨ ਸਾਡੀ ਸੁਣੀ ਨਹੀਂ ਜਾ ਰਹੀ। ਤੁਹਾਡੇ 'ਤੇ ਵਿਚਾਰ ਕੀ ਹੈ? ਹੋਈ ਤਾਂ ਅਸੀਂ ਕਹਿ ਰਹੇ ਹਾਂ ਵੀ ਇਹਨਾਂ ਦਾ ਅੰਗਰੇਜ਼ਾਂ ਵਾਲਾ ਕੰਮ ਆ, ਸਾਡੇ ਸ਼ਹੀਦਾਂ ਨੇ ਮੁਲਕ ਆਜ਼ਾਦ ਕਰਾਇਆ, ਆਹ ਗੁਲਾਮ ਕਰਨ ਨੂੰ ਫਿਰਦੇ ਆ। ਹਰੇਕ ਚੀਜ਼ ਪ੍ਰਾਈਵੇਟ, ਬੱਸਾਂ ਪ੍ਰਾਈਵੇਟ, ਸਕੂਲ ਪ੍ਰਾਈਵੇਟ, ਪੋਲ ਟੋਲ ਪਲਾਜ਼ੇ ਪ੍ਰਾਈਵੇਟ, ਮੋਬਾਈਲ ਕੰਪਨੀਆਂ ਪ੍ਰਾਈਵੇਟ, ਹੁਣ ਮੰਡੀਆਂ ਵੀ ਕਹਿੰਦੇ ਪ੍ਰਾਈਵੇਟ।
फिर सरकार असं बनाने कहूँ आ सरकार असं कहते वास्ते बनाई असं मुख्यमंत्री बनाए MLA बनाए इन तनखाह दे रहे कहदे वास्ते बनाए असं अज इन्हों जगा आए फिर जगा जगा मरेंगे तो असी बेनती करते हैं भी जल तक कला कानून हैगा वा तो कैप्टन साहब भी बेनती करते हैं भी विधानसभा के बच्चे इन रिजेक्ट किया जाए। BJP सरकार के जो आगू होंगे ने जां कोई भी लोग होंगे ना गलबात करते जो जाके मीडिया तो वह कहते हैं कि इन्हों तोड़ मरोड़ के पेश किया जा रहा काले कानून जोड़े कहा जा रहा इन्हों भी ये तो कहने किसानी जी बहुत वधिया होने वाली है कहते देखो जी जो साडा किसान वीर चाहता आ असी वधिया काम लैना ही नहीं तुहाडा अगे नहीं अगे कोई वधिया काम नहीं मिले GST का कोई फायदा मिले वीर तेनों BB टैक्स लगे हुए आ नोटबंदी अरबा खरबा रुपया लाता नोट तीजे दिन रंग लै जाता ना नकली का पता लगता नसली का सानू इतवार ही नहीं रहा अज तो हम सोच रहे हैं भी ड्राइवर गड्डी जी है गलत हथे देती एक्सीडेंट करती फिरती आ कदे बस में बजती फिरती आ कदे ट्रक में बजती फिरती आ असी भी रहे वोटा पा पा के दंद कढ़न वाली गलबात नहीं है हुण असी वोटा पा पा के कंडे बीज ले अखा ना चुकने पैने अपने बच्चों ने इत्थे रहना वा इन्होंने तो कनेडा अमरीका भजना वा अज सानू एक होकर लड़न की जरूरत आ अज असी दुखी होकर आए हाँ अज असी शहीदों याद करते हैं भी तुम सा मुल्क याद करवाया सानू भी दसो किवें करवाया सी असी भी उमें लड़ना चाहते हाँ इन्ह सियासत का मूँह भनना चाहते हाँ असी अज तो दुखी होकर बैठे इतने तुम्हें की लगता BJP सरकार इस तरीके क्यों करती पी है लगातार जो धक्का चल रहा हूँ आ तो नीयत यानी सारे पता ही आई मुल्क गुलाम करना इन्होंने अज सारी रलिया मिली सरकार ने सारे MP ने MP बनाए 13 MP भेजे सके सारे सुते रहे जो तो हाथी ना गया उन पूछ कुटी आते छोटिया मार मार के कहते ट्रैक्टर लिया कहते ट्राली लिया यानी कह भाव सच्चे दिलों काम करा तो एक MLA भी बहुत कुछ कर सकता वा BJP छड़ी तो पूरे पंजाब की जिम्मे सरकार चलती पी जिमें कांग्रेस सरकार चलती पी है होर भी सरकार हो कहते पे ने कहते जी हम असी जे किसान नाल खड़े हाँ भी किसानों नाल खड़े रहेंगे भी बहुत माड़ी हुई है किसानों के नाल जो हो रही असी नाल हमेशा खड़ते रहेंगे तो हूँ उन्हें स्टैंड के बारे तुम की कहोगे मैं तो बेनती करता वा इन्हें पार्टी वाले भी किसान धरने से जाओ नहीं मैं जाके दिखा वा क्योंकि पार्टी वाले पता इन्होंने सियासत की हम सियासत नहीं चलनी हूँ उही बंदा कामयाब हो जो काम करेगा उन्हें लोग वोटा पाएंगे तो नहीं तो हूँ इतने तेन पता ही है वीरे माहौल खराब हो जाता वा लोग दुखी ने यानी आ माहौल यानी आ खराब कर रहे हैं तो असं कहने भी कानून रद्द करो ता जो असं अपने अपने कामों लग सकी। हरसिमरत कौर बादल जी ने जो इस्तीफा देता सीगा तो उस तो बाद रैली की गई कहने जी किसान जेड़े उन्होंने जो धक्का किया BJP ने तो वह हरगिश जो बर्दाश्त नहीं होगा तो उन्होंने इस्तीफे तो की कहोगे तुम भी ना बत्तियां पट पट के मेरे मुँह च फसाई जाने वो सारे पता वा भी ड्रामा वा चलो इस्तीफा देता धन्यवाद करते हैं गठ जो थोड़ा धन्यवाद करते हैं भी चंडीगढ़ गल की लैन गए थे दिल्ली वो नहीं जाओ उत्थे धरने प्रदर्शन करो तो MP दे घर घेरो मोदी के घर में घेरो ईमानदारी नाल काम करो कहना पा। सो ये सन टिडू बाणिया जी तो टिडू बाणिया भी जोड़े सरकार के खिलाफ जोड़े आ हूँ धरने प्रदर्शन से बैठ के ने इन्हों का कहना है कि जोड़े लोग जोड़े ने धरने प्रदर्शन नहीं भी कर रहे तो उन्होंने चाहिए है कि जोड़े BJP सरकार के आगू ने या होर भी लोग ने उन्होंने जोड़े घर के जो घराव करना चाहिए है तो कि जो काले कानून जोड़े रद्द करवाए जाए। सो वधेरी अपडेट से जुड़े कैमरामैन सिंह लंबे टाइम वधेरी जानकारी लिए सबसक्राइब करो साडा YouTube चैनल पब्लिक टाइम्स और नोटिफिकेशन लिए बेल आइकन पर क्लिक करना ना भुलो।